हाँ जी वीरो, ट्रैक्टर मेला यूट्यूब चैनल 'ਚ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਲਾਲ ਰੰਗ ਦੇ ਬਟਨ ਨੂੰ ਦੱਬ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ ਤਾਂ ਕਿ ਸਾਡੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। ਤੇ ਨਾਲ ਹੀ ਆ ਸਾਡਾ WhatsApp ਨੰਬਰ ਹੈ ਜੀ 9877988446। ਇਹਦੇ ਉੱਤੇ ਤੁਸੀਂ ਆਪਣੀ ਮਸ਼ੀਨਰੀ, ਪਲਾਟ, ਕੋਠੀਆਂ, ਜ਼ਮੀਨ ਦੀ 5 ਤੋਂ 7 ਫੋਟੋਆਂ ਜਾਂ 1 ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp ਨੰਬਰ ਤੇ ਸਾਰੀ ਜਾਣਕਾਰੀ ਦੇ ਕੇ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬਹੁਤ ਸਾਰੀਆਂ ਐਡਾਂ ਲੈ ਕੇ ਤੁਹਾਡੇ ਨਾਲ ਫਿਰ ਮੁਲਾਕਾਤ ਹੋਈ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਜੀ 16/7 ਦੀ ਡੈਂਪਰ ਟਰਾਲੀ ਹੈ ਜੀ, 2021 ਮਾਡਲ, ਡਬਲ ਟਾਇਰੀ ਤੇ ਬਲੈਤੀ ਰਿਮ ਲੱਗੇ ਹੋਏ। ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ 84 ਏਰੀਆ ਜੀ। 245 ਦੀ ਅਰਜੈਂਟ ਸੇਲ ਕਰਨੀ ਹੈ ਜੀ। ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ ਜੀ 76580 30967। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਬਿਲਕੁਲ ਨਵੀਂ ਵੀਰੇ, ਬਿੱਡ ਬੁੱਡ ਲੱਗੇ ਹੋਏ ਨੇ, ਫੁੱਲ ਹੈਵੀ ਬਣੀ ਹੋਈ ਹੈ ਜੀ। ਅਰਜੈਂਟ ਸੇਲ ਕਰਨੀ ਹੈ ਜੀ। 2,45,000 ਰੁਪਏ ਦੀ ਮਾਲਕ ਵੀਰਾਂ ਵੱਲੋਂ ਡਿਮਾਂਡ ਰੱਖੀ ਗਈ ਹੈ ਜੀ। ਤੇ ਐਡਾਂ ਬਹੁਤ ਸਾਰੀਆਂ ਨੇ, ਸੋ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਸ਼ੇਅਰ ਵੀ ਸਾਰੇ ਵੀਰ ਕਰ ਦੇਣ ਜੀ। ਪੋਲੋ ਗੱਡੀ ਆਈ ਹੈ ਵਿਕਾਊ ਵੀਰੇ ਆਪਣੇ ਕੋਲ। ਪੋਲੋ TDI ਗੱਡੀ ਹੈ, ਮਾਡਲ 2012 ਵੀਰੇ, ਜਗਰਾਉਂ ਏਰੀਆ। 2,35,000 ਰੁਪਏ ਦੀ ਮਾਲਕ ਵੀਰਾਂ ਨੇ ਡਿਮਾਂਡ ਮੰਗੀ ਹੈ। ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਹੈ ਜੀ। ਸਕ੍ਰੈਚ ਲੈਸ ਗੱਡੀ ਹੈ ਵੀਰੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਗੱਡੀ ਦੇ ਵਿੱਚ, ਬਿਲਕੁਲ ਸਾਂਭ ਕੇ ਰੱਖੀ ਹੋਈ ਵੀਰਾਂ ਵੱਲੋਂ ਗੱਡੀ ਹੈ। ਮਾਲਕ ਵੀਰਾਂ ਦਾ ਨੰਬਰ ਖੱਟੇ ਅੱਖਰਾਂ 'ਚ ਸ਼ੋ ਹੋ ਰਿਹਾ ਜੀ ਸਕਰੀਨ ਤੇ, ਤੁਸੀਂ ਖਰੀਦ ਸਕਦੇ ਹੋ। ਅਗਲੀ ਜਿਹੜੀ ਐਡ ਆਪਣੇ ਕੋਲ ਪਹੁੰਚੀ ਹੈ ਵੀਰੇ, ਸਟੈਂਡਰਡ ਕੰਪਾਈਨ ਹੈ, 513 ਮਾਡਲ 2008 ਹੈ ਵੀਰੇ। 65 ਬਾਈ ਟਰੈਕਟਰ ਤੇ 8 ਮਾਡਲ ਟਰੈਕਟਰ ਹੈ ਵੀਰੇ। 8 ਮਾਡਲ ਹੀ ਕੰਪਾਈਨ ਹੈ। ਟਰੈਕਟਰ ਦੇ ਕੰਪਾਈਨ ਦਾ ਰੇਟ 5,15,000 ਰੁਪਏ ਮੰਗਿਆ ਗਿਆ ਜੀ। ਕੋਟਕਪੂਰਾ ਏਰੀਆ। ਇੱਕ ਟਰੈਕਟਰ ਇਹਨਾਂ ਕੋਲੇ ਵੀਰੇ 351195 ਮਾਡਲ ਹੈ, ਉਹਦਾ ਰੇਟ 1,10,000 ਰੁਪਏ ਮੰਗਿਆ ਗਿਆ। ਮਾਲਕ ਵੀਰਾਂ ਦਾ ਨੰਬਰ ਜਿਹੜਾ ਸਕਰੀਨ ਉੱਪਰ ਸ਼ੋ ਹੋ ਰਿਹਾ ਵੀਰੇ, ਕਾਲ ਕਰਕੇ ਇਹਨਾਂ ਤੋਂ ਸਾਰੀ ਜਾਣਕਾਰੀ ਲੈ ਸਕਦੇ ਹੋ। ਅਗਲੀ ਜਿਹੜੀ ਐਡ ਹੈ ਵੀਰੇ, ਪਿਓਰ ਜਰਸੀ ਗਾਂ ਆਈ ਹੈ ਆਪਣੇ ਕੋਲੇ, ਪਹਿਲੇ ਸੂਏ ਹੈ ਵੀਰੇ, 15 ਲੀਟਰ ਦੁੱਧ ਹੈ ਥੱਲੇ। ASR ਏਰੀਆ ਵੀਰੇ, ਨੀਅਰ ਏਅਰਪੋਰਟ ਹੈ। ਇਹਨਾਂ ਦੇ 45,000 ਰੁਪਏ ਦੀ ਡਿਮਾਂਡ ਰੱਖੀ ਹੈ ਜੀ। ਮਾਲਕ ਵੀਰਾਂ ਨੇ ਵਧੀਆ ਵੀਡੀਓ ਬਣਾ ਕੇ ਇਹ ਦਿਖਾਈ ਹੈ ਜੀ। ਜੇਕਰ ਕੋਈ ਖਰੀਦਣਾ ਚਾਹੁੰਦਾ, ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ ਜੀ, ਕਾਲ ਕਰਕੇ ਤੁਸੀਂ ਇਹ ਜਿਹੜੀ ਬੱਚੀ ਆ ਖਰੀਦ ਸਕਦੇ ਹੋ। ਅਗਲੀ ਐਡ ਜਿਹੜੀ ਆਪਣੇ ਕੋਲ ਪਹੁੰਚੀ ਹੈ ਵੀਰੇ, ਅਲਟੋ LXI ਗੱਡੀ ਦੀ ਪਹੁੰਚੀ ਹੈ। ਸੈਂਟਰ ਲੌਕ ਹੈ ਜੀ, ਮਾਡਲ 2007 ਹੈ। ਰੇਟ ਮਾਲਕ ਵੀਰਾਂ ਵੱਲੋਂ 95,000 ਰੁਪਏ ਦੀ ਡਿਮਾਂਡ ਕੀਤੀ ਗਈ ਜੀ। 75,000 ਕਿਲੋਮੀਟਰ ਰਨਿੰਗ ਹੈ ਜੀ। ਸਿਲਵਰ ਕਲਰ ਹੈ ਵੀਰਾਂ ਵੱਲੋਂ। ਬਾਕੀ ਗੱਡੀ ਸਾਰੀ ਦਿਖਾਈ ਗਈ ਹੈ। ਬਾਕੀ ਹੋਰ ਵੀ ਇਨਫੋਰਮੇਸ਼ਨ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ ਜੀ, ਕਾਲ ਕਰਕੇ ਖਰੀਦ ਸਕਦੇ ਹੋ ਜੀ। ਅਗਲੀ ਜਿਹੜੀ ਮਸ਼ੀਨ ਹੈ ਵੀਰੇ, ਇਹ ਆਲੂ ਬੀਜਣ ਵਾਲੀ ਮਸ਼ੀਨ ਹੈ ਜੀ, ਤੇ ਆਟੋਮੈਟਿਕ ਆਲੂ ਬੀਜਣ ਵਾਲੀ ਮਸ਼ੀਨ। 45,000 ਰੁਪਏ ਦੀ ਡਿਮਾਂਡ ਰੱਖੀ ਗਈ ਹੈ ਮਾਲਕ ਵੀਰਾਂ ਵੱਲੋਂ। ਜਗਰਾਉਂ ਇਹਨਾਂ ਦਾ ਏਰੀਆ ਵੀਰੇ। ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ। ਜੇਕਰ ਕੋਈ ਵੀ ਬਰੀਡ ਖਰੀਦਣਾ ਚਾਹੁੰਦਾ ਜੀ, ਤੁਸੀਂ ਕਾਲ ਕਰਕੇ ਖਰੀਦ ਸਕਦੇ ਹੋ ਜੀ। ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਭਰਾ ਆਪਣੇ ਚੈਨਲ ਨਾਲ ਜੁੜ ਸਕਣ ਜੀ। ਜਿਹੜੇ ਵੀਰਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਲਾਲ ਰੰਗ ਦਾ ਬਟਨ ਦੱਬ ਕੇ ਸਬਸਕ੍ਰਾਈਬ ਜ਼ਰੂਰ ਕਰ ਦਿਓ। 15 ਫੁੱਟੀ ਟਰਾਲੀ ਹੈ ਵੀਰੇ, ਬਿਨਾਂ ਜੈਕ ਤੋਂ ਹੈ। ਮਾਡਲ 2013, ਡਬਲ ਟਾਇਰੀ ਹੈ। 2,10,000 ਰੁਪਏ ਦੀ ਡਿਮਾਂਡ ਹੈ। ਏਰੀਆ ਗੁਰਦਾਸਪੁਰ ਹੈ ਵੀਰੇ। ਟਾਇਰ 85 ਪੈਸੇ ਹੈ। ਫੁੱਲ ਹੈਵੀ ਬਣੀ ਹੋਈ ਹੈ, ਮਾਲਕ ਵੀਰਾਂ ਵੱਲੋਂ ਦੱਸਿਆ ਗਿਆ। ਤੇ ਬਹੁਤ ਖੁੱਲੀ ਡੁੱਲੀ ਟਰਾਲੀ ਹੈ ਵੀਰੇ। ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ, ਕਾਲ ਕਰਕੇ ਤੁਸੀਂ ਇਹ ਟਰਾਲੀ ਜਿਹੜੀ ਖਰੀਦ ਸਕਦੇ ਹੋ। ਅਗਲੀ ਜਿਹੜੀ ਐਡ ਆਪਣੇ ਕੋਲ ਪਹੁੰਚੀ ਹੈ ਵੀਰੇ, ਸੈਂਟਰੋ ਗੱਡੀ ਆਈ ਹੈ ਵੀਰੇ। 2002 ਮਾਡਲ ਹੈ। ਏਰੀਆ ਵੀਰੇ ਪਿੰਡ ਇਹਨਾਂ ਦਾ ਰੋੜਕੀ ਹੈ, ਸਰਦੂਲਗੜ੍ਹ ਸਿਟੀ ਹੈ, ਮਾਨਸਾ ਦੇ ਵਿੱਚ। ਰੇਟ ਮੰਗਿਆ ਜੀ 35,000 ਰੁਪਏ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮਾਲਕ ਵੀਰਾਂ ਵੱਲੋਂ ਪ੍ਰੋਪਰ ਫੋਟੋਆਂ ਪਾ ਕੇ ਕੰਡੀਸ਼ਨ ਦਿਖਾਈ ਗਈ ਹੈ। ਇਹਨਾਂ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ, ਤੇ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਗੱਡੀ ਜਿਹੜੀ ਸੈਂਟਰੋ ਖਰੀਦ ਸਕਦੇ ਹੋ। ਤੇ ਅਗਲੀ ਜਿਹੜੀ ਆਪਣੇ ਕੋਲ ਐਡ ਪਹੁੰਚੀ ਹੈ ਵੀਰੇ, ਬੁਲਟ ਮੋਟਰਸਾਈਕਲ ਦੀ ਪਹੁੰਚੀ ਹੈ। 2008 ਮਾਡਲ ਹੈ ਜੀ, ਤੇ 1,40,000 ਰੁਪਏ ਦੀ ਇਹਦੀ ਡਿਮਾਂਡ ਰੱਖੀ ਗਈ ਹੈ ਜੀ। ਤੇ ਕਾਦੀਆਂ ਇਹਨਾਂ ਦੀ ਸਿਟੀ ਹੈ ਵੀਰੇ। ਟਾਇਰ ਤੇ ਲਾਈਵ ਵੀਲ ਬਿਲਕੁਲ ਨਵੇਂ ਲੱਗੇ ਹੋਏ ਆ। ਪੰਜਾਬ ਨੰਬਰ ਹੈ ਵੀਰੇ। ਮੋਟਰਸਾਈਕਲ ਮਾਲਕ ਵੀਰਾਂ ਦਾ ਨੰਬਰ ਹੈ ਜਿਹੜਾ ਸਕਰੀਨ ਉੱਪਰ ਸ਼ੋ ਹੋ ਰਿਹਾ ਜੀ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਜਿਹੜਾ ਬੁਲਟ ਮੋਟਰਸਾਈਕਲ ਹੈ ਵੀਰੇ ਖਰੀਦ ਸਕਦੇ ਹੋ। ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ ਵੀਰੇ, 2008 ਮਾਡਲ ਦੇ ਬਾਵਜੂਦ ਬਹੁਤ ਸੰਭਾਲ ਕੇ ਰੱਖਿਆ ਹੋਇਆ ਹੈ। ਅਗਲੀ ਜਿਹੜੀ ਐਡ ਹੈ ਵੀਰੇ, ਟਰਾਲੀ ਆਪਣੇ ਕੋਲ ਆਈ ਹੈ ਵਿਕਾਊ। 1.5 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ। ਨੰਗਲ ਡੈਮ ਰੋਪੜ ਇਹਨਾਂ ਦਾ ਏਰੀਆ। ਤੇ ਟਰਾਲੀ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਦਿੱਤੀ ਵੀਰਾਂ ਨੇ। ਜੇਕਰ ਤੁਸੀਂ ਜਾਣਕਾਰੀ ਇਹਨਾਂ ਤੋਂ ਲੈਣੀ ਹੈ ਜੀ, ਪ੍ਰੋਪਰ ਜਾਣਕਾਰੀ, ਤੁਸੀਂ ਇਹਨਾਂ ਨੂੰ ਕਾਲ ਕਰਕੇ ਲੈ ਸਕਦੇ ਹੋ। ਡਬਲ ਟੈਰੀ ਡੰਪਰ ਵਾਲੀ ਟਰਾਲੀ ਹੈ ਵੀਰੇ। ਤੇ ਨੰਗਲ ਡੈਮ ਰੋਪੜ 1.5 ਲੱਖ ਰੁਪਏ ਦੀ ਡਿਮਾਂਡ ਹੈ। ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ ਜੀ, ਕਾਲ ਕਰਕੇ ਇਹਨਾਂ ਤੋਂ ਸਾਰੀ ਇਨਫੋਰਮੇਸ਼ਨ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਖਰੀਦ ਸਕਦੇ ਹੋ। ਅੱਗੇ ਵੀਰੇ ਅਜੋਲਾ ਆਇਆ ਸੇਲ ਦੇ ਲਈ। ਇਹ ਪਸ਼ੂਆਂ ਨੂੰ ਪੈਂਦਾ, ਬਹੁਤ ਪ੍ਰੋਟੀਨ ਹੁੰਦਾ। 300 ਰੁਪਏ ਪਰ kg ਵੀਰ ਦਿੰਦੇ ਆ ਜੇਕਰ ਕੋਈ ਖਰੀਦਣਾ ਚਾਹੁੰਦਾ ਜੀ। ਮਾਨਸਾ ਏਰੀਆ ਇਹਨਾਂ ਦਾ ਵੀਰੇ। ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ। ਜੇਕਰ ਕੋਈ ਵੀ ਖਰੀਦਣਾ ਚਾਹੁੰਦਾ ਤਾਂ ਵੀਰੇ ਅਜੋਲਾ ਇਹਨਾਂ ਤੋਂ ਤੁਸੀਂ ਖਰੀਦ ਸਕਦੇ ਹੋ।
300 ਰੁਪਏ ਪਰ ਕਿਲੋ ਵੀਰੇ। ਮਾਲਕੀ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ ਜੀ। ਜੇਕਰ ਕੋਈ ਵੀ ਵੀਰ ਖਰੀਦਣਾ ਚਾਹੁੰਦਾ ਤਾਂ ਇਹਨਾਂ ਤੋਂ ਖਰੀਦ ਕੇ ਤੁਸੀਂ ਆਪਣੇ ਪਸ਼ੂਆਂ ਲਈ ਖਰੀਦ ਸਕਦੇ ਹੋ। ਅਗਲੀ ਜਿਹੜੀ ਐਡ ਹੈ ਵੀਰੇ, ਆਪਣੇ ਕੋਲ ਟਰਾਲੀ ਆਈ ਹੈ 11.5 ਦੀ ਟਰਾਲੀ ਹੈ ਵੀਰੇ। 1,40,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ। ਜੈਤੋਂ ਫਰੀਦਕੋਟ ਏਰੀਆ ਵੀਰੇ। ਨਾਲ ਹੀ ਇਹਨਾਂ ਦਾ ਇੱਕ ਵੀਰੇ ਸਿਟੀ 100 ਮੋਟਰਸਾਈਕਲ ਆ, 2019 ਮਾਡਲ ਹੈ। 40,000 ਰੁਪਏ ਦੀ ਮੋਟਰਸਾਈਕਲ ਦੀ ਡਿਮਾਂਡ ਕੀਤੀ ਗਈ ਹੈ। ਵਧੀਆ ਕੰਡੀਸ਼ਨ ਹੈ ਵੀਰੇ। ਤੇ ਅਲੱਗ-ਅਲੱਗ ਵੀ ਖਰੀਦ ਸਕਦੇ ਹੋ, ਇਕੱਠੇ ਵੀ ਦੋਨੇ ਚੀਜ਼ਾਂ ਦੀ ਖਰੀਦਣੀਆਂ ਤੁਸੀਂ ਖਰੀਦ ਸਕਦੇ ਹੋ। ਮਾਲਕੀ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ। ਜੇਕਰ ਤੁਸੀਂ ਖਰੀਦਣੀ ਹੈ ਤਾਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜੀ। ਤੇ ਬਿਲਕੁਲ ਓਕੇ ਕੰਡੀਸ਼ਨ ਦੀ ਟਰਾਲੀ ਹੈ ਵੀਰੇ। ਜੈਕ ਵਾਲੀ ਟਰਾਲੀ ਹੈ। 11.5 ਦੀ ਸਿਟੀ 100 ਮੋਟਰਸਾਈਕਲ ਹੈ ਜੀ। ਅਗਲੀ ਐਡ ਹੈ ਜਿਹੜੀ ਫਿਰ ਇਹ ਆਪਣੇ ਕੋਲ 7 ਫੁੱਟਾ ਰੋਟਾਵੀਟਰ ਪਹੁੰਚਿਆ ਜੀ। ਨਾਲ ਇਹਦੇ ਮਸ਼ੀਨ ਹੈ, ਜਾਣੀ ਕਿ ਡਰਿੱਲ ਨਾਲ ਹੈ ਜੀ। 65,000 ਰੁਪਏ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ। ਦਸ਼ਮੇਸ਼ ਕੰਪਨੀ ਦਾ ਜੀ ਇਹ ਰੋਟਾਵੀਟਰ। ਤੇ ਮਾਲਕੀ ਦਾ ਨੰਬਰ ਸਕਰੀਨ ਤੇ ਹੈ ਜੀ। 98,885 51,155 ਇਹ ਮਾਲਕੀ ਦਾ ਨੰਬਰ ਹੈ ਜੀ। ਕਾਲ ਕਰਕੇ ਤੁਸੀਂ ਇਹ ਜਿਹੜਾ ਰੋਟਾਵੀਟਰ 7 ਫੁੱਟ ਹੈ ਖਰੀਦ ਸਕਦੇ ਹੋ, ਨਾਲ ਮਸ਼ੀਨ ਹੈ ਜੀ। ਅਗਲੀ ਜਿਹੜੀ ਐਡ ਆਪਣੇ ਕੋਲ ਪਹੁੰਚੀ ਹੈ ਵੀਰੇ, ਨਿਊ ਹਾਲੈਂਡ 5500 ਟਰੈਕਟਰ ਆਇਆ, ਮਾਡਲ 2011। ਏਰੀਆ ਵੀਰੇ ਸਿੰਘੋ ਤਲਵੰਡੀ ਸਾਬੋ ਏਰੀਆ ਇਹਨਾਂ ਦਾ, ਜਿੱਥੇ ਕਿ ਮੰਡੀ ਲੱਗਦੀ ਹੈ ਟਰੈਕਟਰਾਂ ਦੀ। ਤੇ ਉਹ ਇਹਨਾਂ ਦਾ ਏਰੀਆ ਜੀ। ਤੇ 4.5 ਲੱਖ ਰੁਪਏ ਦੀ ਡਿਮਾਂਡ ਕੀਤੀ ਜਾਂਦੀ ਹੈ। ਮੋਬਾਈਲ ਨੰਬਰ ਵੀਰਾਂ ਦਾ ਸਕਰੀਨ ਉੱਪਰ ਸ਼ੋ ਹੋ ਰਿਹਾ ਜੀ। ਨਿਊ ਹਾਲੈਂਡ 5500 ਟਰੈਕਟਰ ਹੈ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ, ਮਾਲਕੀ ਦਾ ਨੰਬਰ 'ਤੇ ਕਾਲ ਕਰਕੇ ਤੁਸੀਂ ਸਾਰੀ ਜਾਣਕਾਰੀ ਜਾਂ ਖਰੀਦ ਸਕਦੇ ਹੋ। ਅਗਲੀ ਜਿਹੜੀ ਆਪਣੇ ਕੋਲ ਐਡ ਆਈ ਹੈ ਵੀਰੇ, ਬੱਚੀ ਹੈ। 15 ਦਿਨ ਬਾਕੀ ਹੈ ਵੀਰੇ ਸੂਣ ਵਾਲੇ। ਫਸਟ ਸੂਏ ਸੂਣੀ ਹੈ ਇਹ। ਤੇ ਬਾਕੀ ਮਾਲਕੀ ਵੀਰਾਂ ਨੇ ਪ੍ਰੋਪਰ ਵੀਡੀਓ ਬਣਾ ਕੇ ਦਿਖਾਈ ਹੋਈ ਹੈ ਜੀ। ਤੇ ਬਾਕੀ ਜਿੰਨੀ ਵੀ ਤੁਸੀਂ ਜਾਣਕਾਰੀ ਲੈਣੀ ਹੈ ਨਸਲ ਵਗੈਰਾ ਦੀ, ਜਾਂ ਕੁਛ ਵੀ ਜਾਣਕਾਰੀ ਪੁੱਛਣਾ ਦੱਸਣਾ, ਤਾਂ ਮਾਲਕੀ ਵੀਰਾਂ ਦਾ ਨੰਬਰ ਸਕਰੀਨ 'ਤੇ ਹੈ। ਜੇਕਰ ਤੁਸੀਂ ਖਰੀਦਣੀ ਹੈ ਤੁਸੀਂ ਖਰੀਦ ਵੀ ਸਕਦੇ ਹੋ ਜੀ। 94,171 ਤੇ 35,771 ਇਹ ਮਾਲਕੀ ਵੀਰਾਂ ਦਾ ਨੰਬਰ ਹੈ ਜੀ। ਇਹਦੇ ਉੱਤੇ ਕਾਲ ਕਰਕੇ ਤੁਸੀਂ ਇਹ ਬੱਚੀ ਜਿਹੜੀ ਖਰੀਦ ਸਕਦੇ ਹੋ ਜੀ। ਤੇ ਪਹਿਲੇ ਸੂਏ ਸੂਣੀ ਹੈ ਵੀਰੇ। 15 ਦਿਨ ਬਾਕੀ ਦੱਸੀ ਜਾਂਦੇ ਮਾਲਕੀ ਵੀਰਾਂ ਵੱਲੋਂ। ਅਗਲੀ ਜਿਹੜੀ ਐਡ ਹੈ ਵੀਰੇ, ਸਕੋਰਪੀਓ ਗੱਡੀ ਆਈ ਹੈ ਵੀਰੇ, ਮਾਡਲ 2005। ਸਾਰੀ ਪਾਵਰ ਹੈ ਗੱਡੀ। ਫਿਰੋਜ਼ਪੁਰ ਏਰੀਆ ਵੀਰੇ ਇਹਨਾਂ ਦਾ। ਤੇ ਪੰਜਾਬ ਨੰਬਰ ਗੱਡੀ ਹੈ ਵੀਰੇ। ਬਿਲਕੁਲ ਸਕ੍ਰੈਚਲੈਸ ਗੱਡੀ, ਬਿਲਕੁਲ ਸਾਂਭੀ ਹੋਈ ਗੱਡੀ ਹੈ। 5 ਮਾਡਲ ਬਾਈਦੂਤ ਵੀ ਗੱਡੀ ਜਿਹੜੀ ਤੁਸੀਂ ਦੇਖ ਸਕਦੇ ਹੋ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੀ ਖੜੀ ਹੈ। ਮਾਲਕੀ ਵੀਰਾਂ ਦਾ ਨੰਬਰ ਸਕਰੀਨ 'ਤੇ ਹੈ ਜੀ। ਪ੍ਰੋਪਰ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਜੇਕਰ ਖਰੀਦਣੀ ਹੈ ਤਾਂ ਤੁਸੀਂ ਖਰੀਦ ਵੀ ਸਕਦੇ ਹੋ ਜੀ। ਅਗਲੀ ਜਿਹੜੀ ਐਡ ਹੈ ਵੀਰੇ, ਆਪਾਂ ਨੂੰ ਇੱਕ ਬੇਨਤੀ ਪਾਈ ਹੈ ਵੀਰ ਨੇ। ਬਾਈ ਕੋਲੇ 3 ਮੱਝਾਂ ਜੀ, ਵਿਕਾਊ ਨੇ 3 ਮੱਝਾਂ, 2 ਤਾਜ਼ੀਆਂ ਸੂਈਆਂ ਨੇ। ਤੇ ਫੋਟੋਆਂ ਵਗੈਰਾ ਨਹੀਂ ਦਿਖਾਈਆਂ। ਇੱਕ ਤੋਕੜ ਮੱਝ ਹੈ ਜੀ, 6 ਲੀਟਰ ਦੁੱਧ ਹੈ ਵੀਰੇ। ਜਿਹੜੀ ਤੋਕੜ ਮੱਝ ਉਹਦੇ ਥੱਲੇ 5 ਮਹੀਨਿਆਂ ਦੀ ਗੱਭਣ ਹੈ ਜੀ। ਤੋਕੜ ਮੱਝ ਦਾ ਰੇਟ ਜੀ 33,000 ਰੁਪਏ ਦੱਸਿਆ ਗਿਆ। ਤੇ ਦੂਜੀਆਂ ਮੱਝਾਂ ਦੇ ਨਾ ਹੀ ਫੋਟੋਆਂ ਦੇ ਨਾ ਹੀ ਤੋਕੜ ਮੱਝ ਦੀਆਂ ਫੋਟੋਆਂ। ਤੁਸੀਂ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ ਜੀ। ਇਹ ਨੰਬਰ 'ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਨੰਬਰ ਛੋਟਾ ਤੁਹਾਨੂੰ ਮੈਂ ਦੱਸ ਦਿੰਦਾ ਜੀ, 78,143 64,371 ਇਹ ਮਾਲਕੀ ਦਾ ਨੰਬਰ ਹੈ ਜੀ। ਇਹ ਨੰਬਰ 'ਤੇ ਕਾਲ ਕਰਕੇ ਉਹਨਾਂ ਤੋਂ ਫੋਟੋਆਂ ਵਗੈਰਾ ਤੇ ਬਾਕੀ ਵੀ ਮੱਝਾਂ ਦਾ ਰੇਟ ਵਗੈਰਾ ਤੁਸੀਂ ਪਤਾ ਕਰ ਸਕਦੇ ਹੋ। ਅਗਲੀ ਜਿਹੜੀ ਐਡ ਹੈ ਵੀਰੇ, ਫੋਰਡ ਫਿਸਟਾ ਗੱਡੀ ਦੀ ਐਡ ਆਈ ਆਪਣੇ ਕੋਲੇ। 2011 ਮਾਡਲ ਹੈ। ਸੈਕਿੰਡ ਓਨਰ ਕੋਲੇ ਵੀਰੇ, ਜਲੰਧਰ ਇਹਨਾਂ ਦਾ ਏਰੀਆ। ਰੇਟ ਜਿਹੜਾ ਮੰਗਿਆ ਗਿਆ ਜੀ 2,25,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ। ਬਾਕੀ ਰੇਟ ਮੌਕੇ ਦੇ ਉੱਪਰ ਵੀ ਘੱਟ ਵੱਧ ਹੋ ਜਾਊਗਾ ਜੀ। ਮਾਲਕੀ ਵੀਰਾਂ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ ਜੀ। ਕਾਲ ਕਰਕੇ ਤੁਸੀਂ ਇਹ ਗੱਡੀ ਜਿਹੜੀ ਖਰੀਦਣੀ ਹੈ ਤਾਂ ਖਰੀਦ ਸਕਦੇ ਹੋ। ਗੱਡੀ ਤੁਸੀਂ ਦੇਖ ਸਕਦੇ ਹੋ ਵੀਰੇ, ਕੰਡੀਸ਼ਨ ਵਗੈਰਾ ਫੋਟੋਆਂ ਵਿੱਚ ਪਤਾ ਲੱਗ ਰਹੀ ਹੈ। ਤੇ ਸੈਕਿੰਡ ਓਨਰ ਹੈ ਕੋਲੇ ਵੀਰੇ। ਤੇ 2,25 ਦੀ ਡਿਮਾਂਡ ਹੈ। ਅਗਲਾ ਜਿਹੜਾ ਟਰੈਕਟਰ ਹੈ ਵੀਰੇ, ਹਰਸ਼ਾ ਟਰੈਕਟਰ ਮੇਰੇ ਕੋਲ ਆਪਣੇ ਕੋਲ ਪਹੁੰਚਿਆ ਜੀ। ਹਰਸ਼ਾ T25 ਟਰੈਕਟਰ ਹੈ ਵੀਰੇ। ਤੇ 78 ਮਾਡਲ ਹੈ ਵੀਰੇ। ਸਾਰਾ ਤਿਆਰ ਹੈ, ਮਿਊਜ਼ਿਕ ਸਿਸਟਮ ਵਗੈਰਾ ਲੱਗਿਆ ਹੋਇਆ। 1,30 ਦੀ ਡਿਮਾਂਡ ਹੈ ਜੀ। ਤੇ ਮੋਹਾਲੀ ਕਲਾਂ ਮਲੇਰਕੋਟਲਾ ਇਹਨਾਂ ਦਾ ਏਰੀਆ ਵੀਰੇ। ਮਾਲਕੀ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ। ਜੇਕਰ ਤੁਸੀਂ ਇਹ ਟਰੈਕਟਰ ਖਰੀਦਣਾ ਚਾਹੁੰਦੇ ਤਾਂ ਤੁਸੀਂ ਖਰੀਦ ਸਕਦੇ ਹੋ ਵੀਰੇ। ਹਰਸ਼ਾ T25 ਟਰੈਕਟਰ ਹੈ ਇਹ। 78 ਮਾਡਲ ਹੈ ਵੀਰੇ। ਅੱਗੇ ਵੀਰੇ ਵੀਰ ਦੇ ਸਾਰੇ ਸੰਦ ਵਿਕਾਊ ਆਏ ਨੇ ਤੇ ਅਰਜੈਂਟ ਸੇਲ ਕਰਨੇ ਆ ਵੀਰ ਨੇ। ਤੇ ਖੋਖਰ ਕਲਾਂ ਸੰਗਰੂਰ ਇਹਨਾਂ ਦਾ ਏਰੀਆ ਵੀਰੇ। 14 ਤਵੀਆਂ ਵੀਰੇ ਇਹਨਾਂ ਕੋਲੇ। ਰੇਟ 31,000 ਰੁਪਏ ਆ। ਆਈਸ਼ਰ ਟਰੈਕਟਰ ਹੈ ਵੀਰੇ, 485 14 ਮਾਡਲ ਹੈ ਵੀਰੇ। ਉਹ ਵੀ 70 ਪੈਸੇ ਟਾਇਰ ਪਏ ਨੇ। 2,75 ਦਾ ਉਹ ਦੇਣਾ ਹੈ। 11 ਹਲ ਨੇ ਵੀਰੇ। 16,000 ਰੁਪਏ ਦੇ 11 ਹਲ ਦੇਣੇ ਆ। 2 ਡੈਂਪਰ ਟਰਾਲੀਆਂ ਵੀਰਾਂ ਕੋਲੇ। ਦੋਨੇ ਹੀ 11 6.5 ਦੀਆਂ ਟਰਾਲੀਆਂ ਨੇ। ਰੇਟ ਦੋਨੇ ਹੀ ਟਰਾਲੀਆਂ ਦਾ 1,10,000 ਰੁਪਇਆ ਅੱਡੋ ਅੱਡ ਮੰਗਿਆ ਵੀਰੇ। 1,10,10 ਦੀਆਂ ਦੋਨੇ ਟਰਾਲੀਆਂ ਨੇ ਅੱਡੋ ਅੱਡ। ਇੱਕ ਟਰਾਲੀ ਦਾ ਰੇਟ 1,10 ਹੈ ਜੀ। ਤੇ ਦੋਨਾਂ ਦਾ ਨਾ ਸਮਝ ਲਓ ਵੀਰੇ, ਰੇਟ ਅਲੱਗ-ਅਲੱਗ 1,10,10 ਦੀਆਂ ਇਹ ਟਰਾਲੀਆਂ ਜਿਹੜੀਆਂ ਦੇਣੀਆਂ। ਸਾਰੇ ਸੰਦ ਵਿਕਾਊ ਨੇ ਵੀਰੇ। ਤੁਸੀਂ ਸਾਰੀਆਂ ਫੋਟੋਆਂ ਵੀਰ ਨੇ ਦਿਖਾਈਆਂ ਹੋਈਆਂ ਨੇ ਪ੍ਰੋਪਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਵੀ ਵੀਡੀਓ ਹੈਗੀ ਹੈ ਵੀਰੇ, ਵੀਰਾਂ ਨੇ ਆਪਦੀ ਆਵਾਜ਼ ਪਾ ਕੇ ਭੇਜੀ ਹੈ। ਤੇ ਅਮਨ ਭੈਣ ਦਾ ਕਈ ਵੀਰ ਪੁੱਛ ਰਹੇ ਸੀਗੇ। ਤੇ ਵੀਰੇ ਕੰਡੀਸ਼ਨ 'ਚ ਥੋੜ੍ਹਾ ਸੁਧਾਰ ਆਉਣਾ ਸਟਾਰਟ ਹੋ ਚੁੱਕਿਆ। ਤੇ ਜਲਦੀ ਤੁਸੀਂ ਉਹਨੂੰ ਚੈਨਲ 'ਤੇ ਮਿਲੋਗੇ ਜੀ। ਆਹ ਟਰੈਕਟਰ ਬਾਈ 2008 ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਉਹ 60% ਆ। ਰੇਟ ਆ ਕਿਹੜਾ 3,40,000।
ਤੇ ਬਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਕੋਈ ਕਮੀ ਪੇਸ਼ੀ ਨਹੀਂ, ਸਾਰਾ ਕੰਮ ਹੋਇਆ ਬਈ A to Z, ਕੋਈ ਕਮੀ ਪੇਸ਼ੀ ਨਹੀਂ ਹੈਗੀ। ਇਹ ਮਾਨ ਸੁਨਾਮ ਖੜਾ ਗਾ, ਸੁਨਾਮ ਕੋਲੇ ਖੜਾ ਬਈ, ਠੀਕ ਆ। फोर्ड 1990 मॉडल, 1,20,000। 6 फुटा रोटावेटर 2021, रेट 90,000। लुधियाना शहर। फ़ोन नंबर 8284920246, संपर्क कर लें। बाकी ਜਿਹੜਾ बैक प्रैशर जितों की धुआं मारदा, वेख लो साफ थां पिया, बलो नहीं मासा दबांदा ट्रैक्टर। आ वेख लो तुहाडे सामने सुक्का पिया पैप बलो वाला। ट्रैक्टर का इंजन भी एक नंबर आ, ओके है सारा। इंजन दी गेयर दी फुल गारंटी जे। बाकी टायर वेख लो, टायर पिछले 40-45 पैसे तो अगले वध होने थोड़े जे।